ਦੋਸਤੋ ਅੱਜ ਆਪਾਂ ਬੜੇ ਅਹਿਮ ਇਸ਼ੂ ਤੇ ਚਰਚਾ ਕਰਦੇ ਆ ਮੈਂ ਥੋੜਾ ਜਿਹਾ ਵੇਟ ਕਰ ਲੈਣੇ ਕੁਝ ਹੋਰ ਫਰੈਂਡਸ ਜੁੜ ਜਾਣਗੇ ਤਾਂ ਕਿ ਆਪਾਂ ਆਪਣੀ ਗੱਲ ਅੱਛੇ ਤਰੀਕੇ ਨਾਲ ਕਰ ਸਕੀਏ ਇਨ ਦ ਮੀਨ ਟਾਈਮ ਮੈਂ ਤੁਹਾਡਾ ਸਭ ਦਾ ਫਿਰ ਇੱਕ ਵਾਰ ਬਹੁਤ ਸ਼ੁਕਰੀਆ ਅਦਾ ਕਰਦਾ ਜੋ ਤੁਸੀਂ ਮੈਨੂੰ ਮਾਣ ਬਖਸ਼ਿਆ ਮੇਰੇ ਤੇ ਭਰੋਸਾ ਜਤਾਇਆ ਦੁਨੀਆ ਭਰ ਦੇ ਵਿੱਚ ਬੈਠੇ ਸਤਿਕਾਰਯੋਗ ਪੰਜਾਬੀਆਂ ਨੇ ਭੈਣਾਂ ਭਰਾਵਾਂ ਨੇ ਮੇਰੇ ਆਪਣੇ ਇਲਾਕੇ ਦੇ ਲੋਕਾਂ ਨੇ ਜੋ ਮੇਰੇ ਤੇ ਇੱਕ ਭਰੋਸਾ ਪ੍ਰਗਟ ਕੀਤਾ ਮੈਂ ਉਹ ਭਰੋਸਾ ਤੁਹਾਡਾ ਬਰਕਰਾਰ ਰੱਖਾਂ कल का दिन एक दिन थोड़ा लूगा के बैठ के उन्होंने धन्यवाद करना सी फर्ज बनता अज भी मैं ता मेरा बेटा तो मेरी वाइफ उत्थे पिंड जिन्हें भी आ रहे ने बधाई देने उन्होंने धन्यवाद करने उत्थे बैठे पर मैं अज सोचा कि अज तो ही झंडा चक लेना वा इंसाफ की लड़ाई का जिहड़ा हले अधूरा पिया वा जिहड़ा हले पूरा नहीं किया सरकारां ने जिहदे करके कांग्रेस नूं उहदा खमियाजा भुगतना पिया वो है गुरु ग्रंथ साहब की बेअदबियां दा ते बहबल कलां दे होए कतलां दी इंसाफ की लड़ाई मैं जो तो पहला भी चक्की सी गल कुछ लोग कहिंदे सी जे तुसीं धर्म की गल करदे हो ते तुसीं सैकुलरिज्म दे विच क्यों नहीं विश्वास रखते ये धर्म की गल नहीं की दो उत्थे नौजवान शहीद होए ने 14 अक्तूबर 2015 च जिन्हां दी अज तक लोगों नूं सज़ा नहीं दित्ती गई इट्स अबाउट प्योरली अबाउट जस्टिस और गुरु ग्रंथ साहब की बेअदबियां जे पंजाब वर्गी धरती जिथे इन्ना लहू डुलिया वा शहीदां दा साढ़े गुरुआं पीरां पैगंबरां दा जे इत्थे गुरु ग्रंथ साहब महफूज नहीं गा उहदी लड़ाई नहीं आपां लड़नी ते फिर होर किहड़ी लड़ाई लड़नी है दोस्तों इसलिए उदों भी लड़ी सी ते हुण भी लड़नी है अज मैं चलिया सुखराज सिंह जिहदे पिता जी नूं शहीद कीता सी जिहड़े दोवां चों इक इहदे सुखराज दे पिता जी सीगे कृष्ण भगवान सिंह मैं उहनां दे उत्थे चलिया जिथे उह बहबल कलां गेट दे उत्ते मौके ते बैठे बरगाड़ी का मोर्चा भी बहुत कामयाब होया सीगा चलो कुछ करना करके हुण आपां उस गल च नहीं जांदे उन्होंने अनफॉर्चुनेटली बिना किसी नूं भरोसे च ले उन्होंने चक दिता सिर्फ वर्बल अशोरेंस दिते तुहानूं पता इस देश में लिखण लिखण तो सरकारां मुकर जांदियां ते आपां सिर्फ जुबानी गल कह के ते मोर्चा चकता अज मैं उत्थे जा रहा ते सिर्फ आम आदमी पार्टी की सरकार नूं इक याद करवाउणा बड़े अच्छे तरीके नाल रिस्पैक्टफुल क्योंकि मैं ये समझदा वा कि नवीं सरकार बनी आ असीं लोकां दे मैंडेट दा सत्कार करदे आ लोगों ने झाड़ू में मौका दिता एक मौका उन्होंने पूरा मिलना चाहिए वा और जोड़े चंगे काम करे 100% उन्होंने सपोर्ट करा आई डू नॉट हैजीटेट टू क्रॉस माई पार्टी लाइन और एंड सपोर्ट गुड डिसीजन ऑफ आम आदमी पार्टी भगवंत मान जिन्हें भी चंगे काम करेगा तो सामने इतने वो आण के असी तारीफ करा हूँ बहबल कलां गुरु ग्रंथ साहब की बेअदबी का एक बहुत इंपॉर्टेंट इशू आ जोड़ा आम आदमी पार्टी जो ओपोजिशन यही कहती रही है लगातार कि अमरिंदर सिंह बादल का परिवार रले हुए ठीक है और कुछ हद तक वो गल साबित भी होगी लोगों ने उन्होंने नकार भी दिता हूँ नवा चैप्टर शुरू होया हूँ आम आदमी पार्टी की यह पहला मुढ़ला फर्ज है ठीक है तुम एजुकेशन हेल्थ केयर भ्रिष्टाचार न लड़ना माफिया न लड़ना वो बहुत अच्छे इशूज ने बट आज जो जस्टिस का एक टॉप प्रायोरिटी इशू है टॉप बिकॉज जब मैं पहला कहा कि जे पंजाब वर्गी स्टेट जिथे गुरु ग्रंथ साहब महफूज नहीं कहा तो फिर बाहर कौन महफूज रखेगा गुरु ग्रंथ साहब और मर्डर ऑफ टू इनोसेंट पीपल हैज टू the culprits must be brought to justice. ਇਹ ਲੜਾਈ ਹੁਣ ਆਮ ਆਦਮੀ ਪਾਰਟੀ ਦੇ ਮੋਢਿਆਂ ਤੇ ਆ ਅਸੀਂ ਇਹ ਨਹੀਂ ਮੈਂ ਕਹਿੰਦਾ ਕਿ ਕੱਲ ਨੂੰ ਹੀ ਹੋ ਜਾਏ ਘੱਟੋ ਘੱਟ 6 ਮਹੀਨੇ ਆਮ ਆਦਮੀ ਪਾਰਟੀ ਇਸ ਇਸ਼ੂ ਨੂੰ ਲਵੇ ਔਰ ਇਹਦਾ ਜਿਹੜਾ ਕਿਉਂਕਿ ਜਿਹੜਾ ਇਹਨਾਂ ਦਾ ਇਨਵੈਸਟੀਗੇਟਿੰਗ ਆਫਸਰ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਉਹ ਹੁਣ ਆਮ ਆਦਮੀ ਪਾਰਟੀ ਦਾ MLA ਵੀ ਆ ਐਂਡ ਆਈ ਬਲੀਵ ਕਿ ਉਹਨੂੰ ਮਿਨਿਸਟਰ ਵੀ ਬਣਾ ਰਹੇ ਨੇ ਕੇਜਰੀਵਾਲ ਨੇ ਕਿਹਾ ਸ਼ਾਇਦ ਹੋਮ ਡਿਪਾਰਟਮੈਂਟ ਹੀ ਦੇ ਦੇਣ ਆਲ ਦਾ ਮੋਰ ਬੈਟਰ ਇੱਕ ਆਦਮੀ ਜਿਹਨੂੰ ਸਾਰੀ ਤਹਿ ਤੱਕ ਉਹ ਕਹਿੰਦਾ ਕਿ ਮੈਨੂੰ ਪਤਾ ਵਾ ਕੌਣ ਕੌਣ ਗੁਨਾਹਗਾਰ ਆ वो कहता कि मेरे हाथ बने हुए थे कि कांग्रेस ने मैं पूरा काम नहीं कर दिता हूँ हाथ भी खुल गए ने इलेक्ट भी हो गए ने सरकार भी बन गई है तो मैं महसूस करता कि 6 महीनों गुरु ग्रंथ साहब के टोटल दोषी चाहे कोई आ ABC चाहे वह बादल ने चाहे वो कोई बाबा है चाहे कोई पुलिस वाला जिन्हें कतल किया चाहे वह DGP सीगा उन्होंने इंसाफ दवाना आम आदमी पार्टी की रिस्पोंसिबिलिटी सिर्फ असं चेते करवा चले हैं और बड़े रिस्पैक्टफुली चेते करवा चले क्योंकि कोई कंडेमनेशन नहीं गई आफ्टरऑल गवर्नमेंट बननी है हले सहु चुकनी आ कैबिनेट बननी आ उन्होंने होर भी बड़े काम इंपोर्टेंट करने ने बट दिस ऑलसो शुड कम ऑन देयर एजेंडा नंबर 1 जिहड़ा मैं उन्होंने चेते करवाने वास्ते अज इत्थे चलिया वा मेरी वाहिगुरु के चरणों से यही अरदास है कि ये गुनाहकारा नूं छेती फड़िया जाए तो जिन्हां लोगों ने विदेशी लोगों कतल किया सीगा ब्रॉड डे लाइट मर्डर उन्होंने सख्त तो सख्त सज़ा मिलनी चाहिए बल्कि पिछे चल जाओ जिहड़े सुखबीर बादल दे वेले दो भरावां नूं रुपिंदर ते जसविंदर नूं चड्डे पाड़ के उन्होंने 3rd degree torture किया
ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਦੀ ਇਨਕੁਆਇਰੀ ਇੱਕ ਸੈਪਰੇਟ ਖੋਲਣੀ ਚਾਹੀਦੀ ਹੈ ਕਿ ਕਿਹੜੇ ਪੁਲਿਸ ਵਾਲੇ ਸੀ ਜਿਨ੍ਹਾਂ ਨੇ ਉਹਨਾਂ ਨੂੰ ਇਹ ਝੂਠ ਟੋਰਚਰ ਕਰਕੇ ਉਹਨਾਂ ਨੂੰ ਮਨਾਇਆ ਕਿ ਤੁਸੀਂ ਸਵੀਕਾਰ ਕਰੋ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਨਤੀ ਅੱਧੀਆਂ ਕੀਤੀਆਂ। ਉਹ ਤਾਂ ਆਪ ਗੁਰਸਿੱਖ ਸੀਗੇ, ਅੰਮ੍ਰਿਤਧਾਰੀ ਸੀਗੇ ਔਰ ਸ਼ਾਇਦ ਪੰਜ ਗ੍ਰਾਈ ਕਲਾਂ ਪਿੰਡ ਦੇ ਸੀਗੇ। ਉਹ ਤਾਂ ਦੁਨੀਆ ਨੇ ਸ਼ੋਰ ਮਚਾਇਆ ਤਾਂ ਪੁਲਿਸ ਨੇ ਉਹਨਾਂ ਨੂੰ ਛੱਡਿਆ, ਨਹੀਂ ਤਾਂ ਉਹ ਤਾਂ ਉੱਦਾਂ ਹੀ ਮਾਰ ਦੇਣੇ ਸੀ ਵਿਚਾਰੇ, ਅੰਦਰ ਦੋ ਹੋਰ ਮਾਰ ਦੇਣੇ ਸੀਗੇ, ਉਹ ਵੀ ਸਜ਼ਾ। ਇੰਨੀ ਇਹਨਾਂ ਦਾ ਥਿੰਗ ਅੱਜ ਮੈਨੂੰ ਕਾਲ ਆਈ ਸੀ ਪ੍ਰੋਫੈਸਰ ਹਰਿੰਦਰ ਸਿੰਘ ਜੀ ਨੇ ਕੈਲੀਫੋਰਨੀਆ ਤੋਂ ਔਰ ਕਮਰ ਸੰਧੂ ਨੇ ਬੜਾ ਅੱਛਾ ਇਸ਼ੂ ਉਠਾਇਆ ਸੀ ਪੰਜਾਬ ਵਿਧਾਨ ਸਭਾ 'ਚ। ਨਕੋਦਰ ਪੁਲਿਸ ਫਾਇਰਿੰਗ ਜਿਹੜੀ ਹੋਈ ਸੀ 1985 'ਚ ਜਾਂ 86 'ਚ ਹੋਈ ਸੀਗੀ, ਉਹਦੀ ਵੀ ਇਨਕੁਆਇਰੀ ਜਿਹੜੀ ਕੰਪਲੀਟ ਰਿਪੋਰਟ ਹੈ ਸ਼ਾਇਦ ਜਸਟਿਸ ਗੁਰਦੇਵ ਸਿੰਘ ਨੇ ਕੀਤੀ ਸੀਗੀ ਜਾਂ ਆਈ ਡੋਂਟ ਨੋ ਦਾ ਨੇਮ ਆਫ ਦੇ ਕਮਿਸ਼ਨ ਜਿਹੜਾ ਹੈਡ ਕੀਤਾ ਸੀਗਾ, ਉਹਦੀ ਇਨਕੁਆਇਰੀ ਰਿਪੋਰਟ ਗਵਰਨਮੈਂਟ ਦੇ ਕੋਲ ਪਈ। ਆਲ ਦੇ ਹੈਵ ਟੂ ਡੂ ਇਜ਼ ਕਿ ਉਹ ਇਨਕੁਆਇਰੀ ਰਿਪੋਰਟ ਨੂੰ ਲਾਗੂ ਕਰਨਾ ਵਾ। ਉਸ ਰਿਪੋਰਟ ਵਿੱਚ ਸਾਰਾ ਦਰਜ ਹੈ ਕਿ ਕਿਹਨਾਂ ਲੋਕਾਂ ਨੇ ਗੋਲੀ ਚਲਾਈ, ਕਿਹਨਾਂ ਲੋਕਾਂ ਨੇ ਬੇਗੁਨਾਹ ਲੋਕਾਂ ਨੂੰ ਮਾਰਿਆ। ਸ਼ਾਇਦ 4 ਨੌਜਵਾਨ ਮਰੇ ਸੀਗੇ ਨਕੋਦਰ ਪੁਲਿਸ ਫਾਇਰਿੰਗ। ਉਹ ਵੀ ਇਸ਼ੂ ਉੱਠਣਾ ਚਾਹੀਦਾ। ਇਹ ਇਸ਼ੂ ਇਸ ਲਈ ਜ਼ਰੂਰੀ ਹੈ ਪੰਜਾਬ ਦੀ ਧਰਤੀ 'ਤੇ ਕਿਉਂਕਿ ਅਸੀਂ ਇੱਕ ਮਾਈਨੋਰਿਟੀ ਸਟੇਟ, ਸਾਡੇ ਨਾਲ ਸਦੀਆਂ ਤੋਂ ਜ਼ੁਲਮ ਹੋਇਆ, ਸਦੀਆਂ ਤੋਂ ਮਤਲਬ ਅਬਦਾਲੀਆਂ ਦੁਰਾਨੀਆਂ ਮੁਗਲਾਂ ਦੇ ਵੇਲੇ ਤੋਂ ਤਸ਼ੱਦਦ ਹੋ ਰਿਹਾ ਔਰ ਪੰਜਾਬ ਦੇ ਬਹਾਦਰ ਲੋਕ ਹਮੇਸ਼ਾ ਸਾਹਮਣੇ ਖੜ੍ਹ ਕੇ ਲੜਦੇ ਨੇ। ਅਸੀਂ ਅੰਗਰੇਜ਼ਾਂ ਨਾਲ ਲੜੇ, ਅਸੀਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸਭ ਤੋਂ ਵੱਡੀ ਭੂਮਿਕਾ ਪੰਜਾਬ ਦੇ ਬਹਾਦਰ ਲੋਕਾਂ ਦੀ ਸੀ, ਪਰ ਖਮਿਆਜ਼ਾ ਪੰਜਾਬ ਨੂੰ ਭੁਗਤਣਾ ਪੈ ਰਿਹਾ। ਸਾਡੇ ਪਾਣੀ ਖੋਲ੍ਹੇ, ਸਾਡੀ ਰਾਜਧਾਨੀ ਖੋਲ੍ਹੀ, ਸਾਡੇ ਪੰਜਾਬੀ ਬੋਲਦੇ ਇਲਾਕੇ ਖੋਲ੍ਹੇ, ਸਾਡੇ ਹਕੂਕ 'ਤੇ ਡਾਕਾ ਪੈ ਰਿਹਾ, BSF ਦਾ ਦਾਇਰਾ ਵਧਾ ਕੇ 150 ਕਿਲੋਮੀਟਰ ਕਰਤਾ, ਸਾਡਾ BBMB ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹੜਾ ਬੋਰਡ ਜਿਹੜਾ ਡੈਮ ਅਸੀਂ ਬਣਾਇਆ, ਜਿਹੜਾ ਡੈਮ ਪੰਜਾਬ ਲਈ ਬਣਿਆ ਸੀ, ਜਿਹੜੇ ਡੈਮ ਦੀ ਹਰਿਆਣੇ ਅਤੇ ਹਿਮਾਚਲ ਨੇ ਕੋਈ ਮੰਗ ਹੀ ਨਹੀਂ ਕੀਤੀ ਕਿ ਸਾਨੂੰ ਸੂਬਾ ਦਿਓ, ਉਹਨਾਂ ਨੂੰ ਚੁੱਕ ਕੇ ਪਾਣੀ ਅਤੇ ਬਿਜਲੀ ਦਿੱਤੀ ਜਾ ਰਹੀ ਹੈ ਸਾਰੇ ਡੈਮ ਦੀ, ਔਰ ਸਾਡਾ ਜਿਹੜਾ ਨੁਮਾਇੰਦਾ ਸੀ ਉਹਨੂੰ ਉੱਥੋਂ ਹਟਾ ਦਿੱਤਾ ਗਿਆ। ਇਟਸ ਅ ਸ਼ੇਮ ਫੋਰ BJP ਔਰ ਅਕਾਲੀ ਦਲ, ਜਿਹੜਾ ਫੈਡਰਲ ਢਾਂਚੇ ਦਾ ਮੁਦਾਈ ਸੀਗਾ, ਚੁੱਪ ਕਰਕੇ ਬੈਠੇ ਹੋਏ ਨੇ। ਇਸੇ ਤਰ੍ਹਾਂ ਹੀ ਚੰਡੀਗੜ੍ਹ ਦੇ ਜਿਹੜਾ 60-40 ਦਾ ਰੇਸ਼ੋ ਆ, ਜਦੋਂ ਕੈਪੀਟਲ ਜਦੋਂ ਬਣਾਇਆ ਗਿਆ ਚੰਡੀਗੜ੍ਹ ਨੂੰ, ਉਹਦੇ 'ਚ ਰਿਟਨ ਕਮਿਟਮੈਂਟ ਹੈ ਕਿ 60% ਆਫਿਸਰਸ ਪੰਜਾਬ ਦੇ ਲਾਗੂ ਹੋਣਗੇ, 40% ਜਿਹੜੇ ਹਰਿਆਣੇ ਦੇ ਹੋਣਗੇ, ਲੇਕਿਨ ਉਹਨੂੰ ਰੇਸ਼ੋ ਨੂੰ ਉਲਟਾ ਕਰਤਾ, 40 ਪੈਸੇ ਪੰਜਾਬ ਦੇ ਰਹਿ ਗਏ ਨੇ ਔਰ 60% ਜਿਹੜੇ ਹਰਿਆਣੇ ਦੇ ਲੋਕਾਂ ਨੂੰ ਲਾਏ ਜਾਂਦੇ ਨੇ ਉੱਥੇ। ਦਿਸ ਮਸਟ ਬੀ ਸਟੋਪ ਇਮੀਜੀਏਟਲੀ ਔਰ ਸਾਡੀ ਜ਼ੁਬਾਨ ਜੋ ਸਾਡੇ ਸਿਲੇਬਸ ਵਿੱਚ ਧੱਕੇ ਨਾਲ ਮੋਦੀ ਆਪਣੀਆਂ ਗੱਲਾਂ ਵਾੜ ਰਿਹਾ ਵਾ, ਇਟ ਸ਼ੁੱਡ ਸਟੋਪ। ਸਾਡੇ ਜਿਹੜੇ ਗੁਰੂ ਸਾਹਿਬਾਨ ਦੀ ਕੋਈ ਤੋਹੀਨ ਕੀਤੀ ਜਾ ਰਹੀ ਹੈ, ਕਿਸੇ ਇਤਿਹਾਸ ਦੀ ਕਿਤਾਬ ਵਿੱਚ ਇੱਕ ਦੀ ਸਵੀਕਾਰ ਨਹੀਂ ਕੀਤੀ ਜਾਊਗੀ। ਮੈਂ ਉਮੀਦ ਕਰਦਾ ਹਾਂ ਕਿ ਸਰਕਾਰ ਇਸ ਬਹਿਬਲ ਕਲਾਂ ਦੇ ਖੋਏ ਕਤਲਾਂ ਨੂੰ ਅਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਅੱਜ ਜਿਹੜੀ ਉਹਨਾਂ ਨੇ ਕਮਿਟਮੈਂਟ ਕੀਤੀ ਆ ਉਸ ਨੂੰ ਪੂਰਾ ਨਿਭਾਵੇਗੀ। ਇਸ ਕੋਈ ਸਹੁੰ ਖਾਣ ਦੀ ਲੋੜ ਨਹੀਂ ਗੀ ਕਿ ਕੋਈ ਸਿਰਫ ਸਿੰਪਲ ਇੰਪਲੀਮੈਂਟੇਸ਼ਨ ਕਰਨੀ ਆ, ਜਿਹੜੀਆਂ ਰਿਪੋਰਟਸ ਤੁਹਾਡੇ ਕੋਲ ਪਈਆਂ ਨੇ। ਅਤੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਅਗਰ ਕਹਿੰਦਾ ਸੀਗਾ ਕਿ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਕਰਨ ਦਿੱਤੀ, ਉਹ ਹੁਣ ਖੁੱਲ੍ਹ ਕੇ ਕੰਪਲੀਟ ਕਰਕੇ ਅਤੇ ਦੋਸ਼ੀਆਂ ਨੂੰ ਸਜ਼ਾ ਦੇਣਗੇ। ਇਹੀ ਅੱਜ ਦਾ ਮੇਰਾ ਇੰਪੋਰਟੈਂਟ ਇਸ਼ੂ। ਆਮ ਗੋਇੰਗ ਦੇਅਰ, ਲਗਭਗ 1 ਵਜੇ ਮੈਂ ਉੱਥੇ ਬਹਿਬਲ ਕਲਾਂ ਸੁਖਰਾਜ ਸਿੰਘ ਕੋਲ ਪਹੁੰਚ ਜਾਣਾ, ਉੱਥੇ ਫਿਰ ਮੀਡੀਆ ਨਾਲ ਅਤੇ ਤੁਹਾਡੇ ਨਾਲ ਦੁਬਾਰਾ ਉੱਥੋਂ ਗੱਲ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।